ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਕਿੱਥੋਂ ਆ ਰਹੇ ਭਾਜੀ? ਬੈਗ ਫੜਿਆ ਅੱਜ ਤੁਸੀਂ? ਬੈਗ ਫੜਿਆ ਮੈਂ ਆਪਣੇ ਬੇਟੇ ਕੋਲ ਚੱਲਿਆ ਜੀ ਪੰਜਾਬ। ਅੱਛਾ, ਆਏ ਕਿੱਥੋਂ ਆ? ਆਇਆ ਮੈਂ ਜੀ ਖੰਨੇ ਤੋਂ। ਖੰਨੇ ਤੋਂ ਬੱਸ ਨੇ ਕਿੱਥੇ ਲਾਤਾ ਤੁਹਾਨੂੰ? ਜਲੰਧਰ ਦੀਆਂ ਸਾਡੀਆਂ ਟਿਕਟਾਂ ਕੱਟ ਕੇ ਸਾਨੂੰ ਉੱਥੇ ਲਾਤਾ, ਅੱਗੇ ਘੁਮਾ ਕੇ ਫਿਰ ਵਾਪਸ ਬੱਸ ਲੈ ਕੇ ਗਿਆ ਤੇ ਘੁਮਾ ਕੇ ਆ ਘਰ ਨੂੰ ਲਿਆ ਕੇ ਸਾਨੂੰ ਛੱਡਿਆ ਜੀ। ਉਹਨਾਂ ਨੇ ਦੱਸਿਆ ਉਹਨੇ ਵੀ ਕਿਉਂ ਇੱਥੇ ਲਾਤਾ ਤੁਹਾਨੂੰ? ਉਹਨਾਂ ਨੇ ਇਹ ਦੱਸਿਆ ਕਿ ਹਾਂ ਵੀ ਪਰਲੇ ਪਾਸੇ ਸਾਡੀਆਂ ਪੀਆਰਟੀਸੀ ਦੀਆਂ ਬੱਸਾਂ ਮਿਲਣਗੀਆਂ, ਤੁਹਾਡਾ ਕੋਈ ਕਿਰਾਇਆ ਨਹੀਂ ਲੱਗਣਾ, ਉੱਥੇ ਤੁਸੀਂ ਉੱਤਰ ਜਿਓ। ਤੁਹਾਨੂੰ ਕੀ ਲੱਗਦਾ ਜਿਹੜੇ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਆ ਕਿਸਾਨ, ਇਹਨਾਂ ਦੀ ਇਹਨਾਂ ਦਾ ਮੰਨਣੇ ਚਾਹੀਦੀਆਂ ਸਰਕਾਰ ਨੂੰ ਸ਼ਰਤਾਂ ਇਹਨਾਂ ਦੀਆਂ? ਵੀਰ ਜੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਤਾਂ ਮੰਨੂਗੀ ਜੇ ਡੇਢ ਸਾਲ ਇਹ ਬੈਠਣ ਉਰੇ, ਠੀਕ ਆ, ਉਹ ਤੋਂ ਪਹਿਲਾਂ ਨਹੀਂ ਮੰਨੂਗੀ ਕਿਉਂਕਿ ਪਹਿਲਾਂ ਵੀ ਆਪਣੇ ਨਾਲ ਬਹੁਤ ਕੁਛ ਹੋਇਆ। ਮੈਂ ਆਪ ਇੱਕ ਜੱਟ ਜ਼ਿਮੀਦਾਰ ਹਾਂ, ਠੀਕ ਆ, ਪਰ ਮੈਂ ਇੰਨੀ ਗੱਲ ਜਾਣਦਾ ਕਿ ਆਹ ਜਿਹੜਾ ਕੁਛ ਹੋ ਰਿਹਾ ਗਰੀਬ ਬੰਦਾ ਪਰੇਸ਼ਾਨ ਹੋ ਪਰੇਸ਼ਾਨ। ਹੋਰ ਕੋਈ ਗੱਲ? ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਕਿੱਥੋਂ ਆ ਰਹੇ ਭਾਜੀ? ਬੈਗ ਫੜਿਆ ਅੱਜ ਤੁਸੀਂ? ਬੈਗ ਫੜਿਆ ਮੈਂ ਆਪਣੇ ਬੇਟੇ ਕੋਲ ਚੱਲਿਆ ਜੀ ਪੰਜਾਬ। ਅੱਛਾ, ਆਏ ਕਿੱਥੋਂ ਆ? ਆਇਆ ਮੈਂ ਜੀ ਖੰਨੇ ਤੋਂ। ਖੰਨੇ ਤੋਂ ਬੱਸ ਨੇ ਕਿੱਥੇ ਲਾਤਾ ਤੁਹਾਨੂੰ? ਜਲੰਧਰ ਦੀਆਂ ਸਾਡੀਆਂ ਟਿਕਟਾਂ ਕੱਟ ਕੇ ਸਾਨੂੰ ਉੱਥੇ ਲਾਤਾ, ਅੱਗੇ ਘੁਮਾ ਕੇ ਫਿਰ ਵਾਪਸ ਬੱਸ ਲੈ ਕੇ ਗਿਆ ਤੇ ਘੁਮਾ ਕੇ ਆ ਘਰ ਨੂੰ ਲਿਆ ਕੇ ਸਾਨੂੰ ਛੱਡਿਆ ਜੀ। ਉਹਨਾਂ ਨੇ ਦੱਸਿਆ ਉਹਨੇ ਵੀ ਕਿਉਂ ਇੱਥੇ ਲਾਤਾ ਤੁਹਾਨੂੰ? ਉਹਨਾਂ ਨੇ ਇਹ ਦੱਸਿਆ ਕਿ ਹਾਂ ਵੀ ਪਰਲੇ ਪਾਸੇ ਸਾਡੀਆਂ ਪੀਆਰਟੀਸੀ ਦੀਆਂ ਬੱਸਾਂ ਮਿਲਣਗੀਆਂ, ਤੁਹਾਡਾ ਕੋਈ ਕਿਰਾਇਆ ਨਹੀਂ ਲੱਗਣਾ, ਉੱਥੇ ਤੁਸੀਂ ਉੱਤਰ ਜਿਓ। ਤੁਹਾਨੂੰ ਕੀ ਲੱਗਦਾ ਜਿਹੜੇ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਆ ਕਿਸਾਨ, ਇਹਨਾਂ ਦੀ ਇਹਨਾਂ ਦਾ ਮੰਨਣੇ ਚਾਹੀਦੀਆਂ ਸਰਕਾਰ ਨੂੰ ਸ਼ਰਤਾਂ ਇਹਨਾਂ ਦੀਆਂ? ਵੀਰ ਜੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਤਾਂ ਮੰਨੂਗੀ ਜੇ ਡੇਢ ਸਾਲ ਇਹ ਬੈਠਣ ਉਰੇ, ਠੀਕ ਆ, ਉਹ ਤੋਂ ਪਹਿਲਾਂ ਨਹੀਂ ਮੰਨੂਗੀ ਕਿਉਂਕਿ ਪਹਿਲਾਂ ਵੀ ਆਪਣੇ ਨਾਲ ਬਹੁਤ ਕੁਛ ਹੋਇਆ। ਮੈਂ ਆਪ ਇੱਕ ਜੱਟ ਜ਼ਿਮੀਦਾਰ ਹਾਂ, ਠੀਕ ਆ, ਪਰ ਮੈਂ ਇੰਨੀ ਗੱਲ ਜਾਣਦਾ ਕਿ ਆਹ ਜਿਹੜਾ ਕੁਛ ਹੋ ਰਿਹਾ ਗਰੀਬ ਬੰਦਾ ਪਰੇਸ਼ਾਨ ਹੋ ਪਰੇਸ਼ਾਨ। ਹੋਰ ਕੋਈ ਗੱਲ? ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਕਿੱਥੋਂ ਆ ਰਹੇ ਭਾਜੀ? ਬੈਗ ਫੜਿਆ ਅੱਜ ਤੁਸੀਂ? ਬੈਗ ਫੜਿਆ ਮੈਂ ਆਪਣੇ ਬੇਟੇ ਕੋਲ ਚੱਲਿਆ ਜੀ ਪੰਜਾਬ। ਅੱਛਾ, ਆਏ ਕਿੱਥੋਂ ਆ? ਆਇਆ ਮੈਂ ਜੀ ਖੰਨੇ ਤੋਂ। ਖੰਨੇ ਤੋਂ ਬੱਸ ਨੇ ਕਿੱਥੇ ਲਾਤਾ ਤੁਹਾਨੂੰ? ਜਲੰਧਰ ਦੀਆਂ ਸਾਡੀਆਂ ਟਿਕਟਾਂ ਕੱਟ ਕੇ ਸਾਨੂੰ ਉੱਥੇ ਲਾਤਾ, ਅੱਗੇ ਘੁਮਾ ਕੇ ਫਿਰ ਵਾਪਸ ਬੱਸ ਲੈ ਕੇ ਗਿਆ ਤੇ ਘੁਮਾ ਕੇ ਆ ਘਰ ਨੂੰ ਲਿਆ ਕੇ ਸਾਨੂੰ ਛੱਡਿਆ ਜੀ। ਉਹਨਾਂ ਨੇ ਦੱਸਿਆ ਉਹਨੇ ਵੀ ਕਿਉਂ ਇੱਥੇ ਲਾਤਾ ਤੁਹਾਨੂੰ? ਉਹਨਾਂ ਨੇ ਇਹ ਦੱਸਿਆ ਕਿ ਹਾਂ ਵੀ ਪਰਲੇ ਪਾਸੇ ਸਾਡੀਆਂ ਪੀਆਰਟੀਸੀ ਦੀਆਂ ਬੱਸਾਂ ਮਿਲਣਗੀਆਂ, ਤੁਹਾਡਾ ਕੋਈ ਕਿਰਾਇਆ ਨਹੀਂ ਲੱਗਣਾ, ਉੱਥੇ ਤੁਸੀਂ ਉੱਤਰ ਜਿਓ। ਤੁਹਾਨੂੰ ਕੀ ਲੱਗਦਾ ਜਿਹੜੇ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਆ ਕਿਸਾਨ, ਇਹਨਾਂ ਦੀ ਇਹਨਾਂ ਦਾ ਮੰਨਣੇ ਚਾਹੀਦੀਆਂ ਸਰਕਾਰ ਨੂੰ ਸ਼ਰਤਾਂ ਇਹਨਾਂ ਦੀਆਂ? ਵੀਰ ਜੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਤਾਂ ਮੰਨੂਗੀ ਜੇ ਡੇਢ ਸਾਲ ਇਹ ਬੈਠਣ ਉਰੇ, ਠੀਕ ਆ, ਉਹ ਤੋਂ ਪਹਿਲਾਂ ਨਹੀਂ ਮੰਨੂਗੀ ਕਿਉਂਕਿ ਪਹਿਲਾਂ ਵੀ ਆਪਣੇ ਨਾਲ ਬਹੁਤ ਕੁਛ ਹੋਇਆ। ਮੈਂ ਆਪ ਇੱਕ ਜੱਟ ਜ਼ਿਮੀਦਾਰ ਹਾਂ, ਠੀਕ ਆ, ਪਰ ਮੈਂ ਇੰਨੀ ਗੱਲ ਜਾਣਦਾ ਕਿ ਆਹ ਜਿਹੜਾ ਕੁਛ ਹੋ ਰਿਹਾ ਗਰੀਬ ਬੰਦਾ ਪਰੇਸ਼ਾਨ ਹੋ ਪਰੇਸ਼ਾਨ। ਹੋਰ ਕੋਈ ਗੱਲ? ਬਾਬਾ ਯਾਮੀਨ ਬੰਗਾਲੀ ਗੋਲਡ ਮੈਡਲਿਸਟ, ਤੁਹਾਡੇ ਸ਼ਹਿਰ 'ਚ ਪਹਿਲੀ ਵਾਰ ਅਦਭੁਤ ਸ਼ਕਤੀ ਚਮਤਕਾਰ ਵੇਖੋ। ਦੇਸ਼ ਵਿਦੇਸ਼ 'ਚ ਬੈਠੇ ਸਾਨੂੰ ਵਟਸਐਪ 'ਤੇ ਵੀ ਕਾਲ ਕਰ ਸਕਦੇ ਨੇ। ਘਰ ਬੈਠੇ 11 ਮਿੰਟਾਂ 'ਚ 101% ਗਰੰਟੀ ਨਾਲ ਸਮਾਧਾਨ। ਵਸ਼ੀਕਰਨ ਅਤੇ ਮੁਠਕਰਨੀ ਦੇ ਮਾਹਿਰ, ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ। ਨੌਕਰੀ, ਪ੍ਰਮੋਸ਼ਨ, ਕਾਰੋਬਾਰ 'ਚ ਪਰੇਸ਼ਾਨੀ, ਘਰ 'ਚ ਝਗੜਾ, ਬਰਕਤ, ਔਲਾਦ ਕਿਹੜੇ ਤੋਂ ਬਾਹਰ ਹੋਣਾ, ਕੋਰਟ ਕੇਸ, ਤਲਾਕ, ਪ੍ਰਾਪਰਟੀ ਡਿਸਪਿਊਟ, ਗੁਪਤ ਰੋਗ, ਪੁਰਾਣਾ ਦਰਦ, ਪਤੀ ਪਤਨੀ ਚੰਨਬਨ, ਜਾਦੂ ਟੋਣਾ, ਮਨਮੋਹਣੀ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ ਸਦਾ ਲਈ, ਰੁੱਸੇ ਨੂੰ ਮਨਾਉਣਾ ਪਿਆਰ ਮੁਹੱਬਤ। ਬਾਬਾ ਯਾਮੀਨ ਬੰਗਾਲੀ, 96435032321।